ਬਿਸਮਿਲ੍ਲਾਹਿਰ-ਰਹਿਮਾਨਿਰ-ਰਹੀਮ। ਅਸਲਾਮੁ ਅਲੈਕੁਮ ਨਾਜ਼ਰੀਨ, ਮੈਂ ਤੁਹਾਡਾ ਆਪਣਾ ਮੇਜ਼ਬਾਨ ਚੌਧਰੀ ਅਖਤਰ ਸਮੇਲ ਜੋਕਾ, ਅਤੇ ਮੈਂ ਮੌਜੂਦ ਹਾਂ ਅੱਜ ਜਨਾਬ ਗੁਆਣੇ ਤੋਂ ਚੰਦ ਕਦਮ ਤੁਸੀਂ ਅੱਗੇ ਉਸ ਤੋਂ 15 ਮਿੰਟ ਦਾ ਸਫ਼ਰ ਹੈ ਮਲਾਕਾ ਚੱਕ ਕੇ, ਜਿੱਥੇ ਕਿ ਮੇਰਾ ਪਿੰਡ ਹੈ, ਉੱਥੋਂ ਦਾ ਹੀ ਮੈਂ ਰਹਿਸ਼ੀ ਹਾਂ। ਅਤੇ ਮੇਰੇ ਨਾਲ ਜਨਾਬ ਮਹਿਮਾਨ ਆਏ ਨੂੰ, ਅਤੇ ਮਹਿਮਾਨ ਐਵੇਂ ਦੇ ਨਹੀਂ, ਬਿਗਾਣੇ ਦੇ ਮਹਿਮਾਨ ਵੀ ਨਹੀਂ। ਉਹ ਅਗਲੀ ਗੱਲ ਮੈਂ ਨਹੀਂ ਦੱਸਦਾ, ਅਤੇ ਜਿਹੜਾ ਉਹਨਾਂ ਅਮਲ ਕੀਤਾ ਉਹ ਜਨਾਬ ਬੜਾ ਮੁਸ਼ਕਿਲ ਤਰੀਨ ਹੈ। ਠੀਕ ਹੈ, ਮਤਲਬ ਜਿਤਨੀਆਂ ਵੀ ਕੰਮ ਕਾਰ ਕੀਤਾ ਉਹ ਬੜਾ ਮੁਸ਼ਕਿਲ ਤਰੀਨ ਹੈ। ਔਰਤਾਂ ਵੀ ਨਹੀਂ ਕਰ ਸਕਦੀਆਂ, ਜਿਹੜਾ ਕਿ ਇਹ ਜਵਾਨ ਜਿਹੜੇ ਬੈਠੇ ਨਾ ਦੋਨੋਂ, ਇਹਨਾਂ ਉਹ ਕੰਮ ਸਾਰਾ ਅੰਜਾਮ ਦਿੱਤਾ। ਉਹ ਕੰਮ ਕਿਹੜਾ ਹੈ ਉਹ ਤੁਹਾਨੂੰ ਹੁਣ ਦੱਸਣਾ। ਤੁਸੀਂ ਸਾਡੇ ਨਾਲ ਰਹਿਣਾ, ਲਾਈਵ ਰਹਿਣਾ, ਸਕਰੀਨ 'ਤੇ ਮੇਰੇ ਨਾਲ ਰਹਿਣਾ, ਅਤੇ ਤੁਹਾਨੂੰ ਕੰਮ ਵੀ ਖਾਉਣਾ ਵੀ ਕੰਮ ਤੰਗ ਕਰਦਾ ਪਿਆ ਨਾ, ਕੰਮ ਸੌਖਾ ਜਾਂ ਔਖਾ ਹੈ। ਅਤੇ ਹੁਣ ਤੂੰ ਕੁਛ ਦੇਰ ਬਾਅਦ ਉਹ ਅਮਲ ਸ਼ੁਰੂ ਹੋਣਾ ਹੈ, ਸਾਡੇ ਨਾਲ ਰਹਿਣਾ। ਸੂਰਜ ਵੀ ਹੈ ਹੁਣ ਵਿਖਿਆ, ਕੀ ਵਿਖਿਆ ਸੂਰਜ ਲੋਕ ਗਿਆ ਨਾਜ਼ਰੀਨ। ਇਹ ਮੁਸ਼ਕਿਲ ਤਰੀਨ ਅਮਲ ਹੈ ਜਿਹੜਾ ਕਿ ਅਸੀਂ ਅੱਜ ਕਰ ਰਹੇ ਹਾਂ। ਅਮਲ ਵੇਖੋ ਜਨਾਬ, ਅਮਲ ਵੇਖੋ। ਹਾਂਜੀ ਹਾਂਜੀ, ਇਹ ਸਰਕਾਰ ਇਹ ਮੌਕਲ ਦੇ ਵਿੱਚ ਕੈਦ ਹਨ ਜਨਾਬ, ਵੇਸਣ ਦੀ ਸੂਰਤ ਵਿੱਚ ਇਹ ਅਮਜ਼ਾਦ ਰੱਖੇ ਹੋਏ ਨੇ ਇੱਥੇ। ਠੀਕ ਹੈ, ਇਹ ਜਿੰਨ ਚੁੜੇਲਾਂ ਵਿੱਚ ਮਿਕਸ ਕੀਤੀਆਂ ਨੇ, ਅਤੇ ਇਹ ਬੂਤਾਂ ਦਾ ਸਰਦਾਰ ਇਹਦਾ ਜਨਾਬ ਕਟਾਈ 'ਚ ਲੱਗਾ ਹੋਇਆ, ਅਤੇ ਇਹ ਛਲੇਡਾ ਸਾਡੇ ਨੂੰ ਮੱਥੇ ਲੱਗਾ ਹੋਇਆ ਜਨਾਬ ਛਲੇਡਾ, ਅਤੇ ਕੈਮਰੇ 'ਤੇ ਜਿਹੜਾ ਬੰਦਾ ਹੈ ਉਹ ਮੁਰੀਦਾਂ ਨੂੰ ਖੇਡ ਕੇ ਲਿਆਉਣ ਵਾਲਾ। ਜਨਾਬ ਸਦਾ ਖੁਸ਼ ਰਹੋ, ਖੁਸ਼ੀਆਂ ਵੰਡੋ, ਸ਼ਾਦ ਰਹੋ, ਆਬਾਦ ਰਹੋ। ਲਾਂਦੇ ਪੰਜਾਬ ਦੇ, ਚੜ੍ਹਦੇ ਪੰਜਾਬ ਵਾਲੇ ਸਦਾ ਖੁਸ਼ ਰਹਿਣ, ਆਬਾਦ ਰਹਿਣ। ਅਤੇ ਜਿਹੜਾ ਅੱਜ ਇਤਵਾਰ ਦਾ ਹੈ, ਅਤੇ 3-4 ਵਿਹਲੇ ਰਲੇ ਹੋਏ ਹਨ, ਅਤੇ ਉਹ ਜਨਾਬ ਆਏ ਮੇਰੇ ਕੋਲੋਂ ਦਾਵਾ 'ਤੇ। ਮੈਂ ਉਹਨਾਂ ਨੂੰ ਹੋੜਦਾ ਰਿਹਾ ਵੀ ਨਾ ਆਓ ਨਾ ਆਓ, ਲੇਕਿਨ ਉਹਨਾਂ ਆਖਿਆ ਨਹੀਂ ਅਸਾਂ ਆਉਣਾ ਹੈ। ਨਾਜ਼ਰੀਨ ਨੂੰ ਵੀ ਅਸਾਂ ਵਿਖਾਉਣੀ ਹੈ, ਲੇਕਿਨ ਖਵਾਉਣੀ ਨਹੀਂ, ਬਿਲਕੁਲ ਨਹੀਂ ਖਵਾਉਣੀ। ਅਤੇ ਅਸਾਂ ਪਰਾਂਠੇ ਵੀ ਬਣਾਉਣੇ ਨੇ, ਉਹ ਜਿਹੜੀ ਦੁਇਸ਼ ਹੈ ਉਹ ਤੁਹਾਨੂੰ ਦੱਸਣੀ ਨਹੀਂ ਵੀ ਅਸੀਂ ਕਿਸ਼ਾ ਬਣਾਉਂਦੇ ਪਏ। ਅਤੇ ਜਿਸ ਬਣਸਾ ਤੁਸੀਂ ਸਾਡੇ ਨਾਲ ਰਹਿਣਾ ਹੈ, ਇੰਜੋਏ ਕਰਨਾ, ਮਜ਼ੇ ਕਰਨੇ ਨੂੰ, ਸਿਰਫ ਵੇਖ ਕੇ ਦੂਰ ਦੀ ਹੋਈ ਦੂਰ ਦੀ ਹੱਦ ਤੱਕ। ਅਤੇ ਅਸੀਂ ਆਪਣੇ ਫਾਰਮ 'ਤੇ ਮੌਜੂਦ ਹੈ, ਸਿਲੰਡਰ ਲੈ ਆਉਂਦਾ, ਹੋਰ ਚੀਜ਼ਾਂ ਬਹੁਤ ਢੇਰ ਸਾਰੀਆਂ ਚੀਜ਼ਾਂ ਲੈ ਆਉਂਦੀਆਂ ਨੂੰ, ਲੇਕਿਨ ਤੁਹਾਨੂੰ ਰੱਖਣਾ ਸਸਪੈਂਸ। ਨਾਜ਼ਰੀਨ, ਮੌਸਮ ਵੀ ਅੱਜ ਬੜਾ ਪਿਆਰਾ ਹੈ, VIP ਮੌਸਮ ਹੈ, ਜਿਵੇਂ ਜਿਹਨੂੰ ਆਉਂਦੇ ਨੇ ਆਸ਼ਕਾਨਾ ਮੌਸਮ ਹੈ, ਬੱਚਿਆਂ ਦਾ ਮੌਸਮ ਹੈ ਖੇਡਣ ਦਾ। ਲੇਕਿਨ ਇਹ ਐਸੇ ਹੈ ਨੋ, ਅਗਲੀ ਗੱਲ ਮੈਂ ਨਹੀਂ ਆਉਂਦਾ ਵੀ ਇਹਨਾਂ ਨੂੰ ਮੈਂ ਕੀ ਆਖਾਂ। ਇਹਨਾਂ ਮੈਨੂੰ ਫੋਨ ਕੀਤਾ ਦੰਮੀ ਸਾਜਰੇ, ਅਤੇ ਮੈਂ ਨਾਜ਼ਰੀਨ ਐਸੇ ਦੋਤੇ ਹੋਏ ਨੂੰ, ਇਹ ਵੀ ਚਿਹਰੇ ਤੁਹਾਨੂੰ ਮੈਂ ਵਿਖਾਉਣੇ ਬਈ, ਇਹ ਇਹਨਾਂ ਆਖਿਆ ਵੀ ਲਾਜ਼ਮੀ ਜਾਣਾ। ਅਤੇ ਹੁਣ ਅਸੀਂ ਚੀਜ਼ਾਂ ਬਣਾਉਣ ਲੱਗਿਆ, ਠੀਕ ਹੈ, ਅਤੇ ਤੁਸੀਂ ਸਾਡੇ ਨਾਲ ਰਹਿਣਾ ਅਤੇ ਇੰਜੋਏ ਕਰਨਾ। ਜੀ ਨਾਜ਼ਰੀਨ, ਅੱਜ ਇਤਵਾਰ ਦਾ ਦਿਨ ਹੈ ਅਤੇ ਛੁੱਟੀ ਵੀ ਹੈ, ਮੇਰੇ ਮਹਿਮਾਨ ਦਿਗਾਣੇ ਦੇ ਬਣੇ ਨੇ। ਮੋੜੇ ਵੀ ਮੈਂ ਤੁਹਾਨੂੰ ਦੱਸਾਂ ਵੀ ਇਹ ਦਿਗਾਣੇ ਦੇ ਮਹਿਮਾਨ ਬਣੇ ਨੇ, ਅਤੇ ਇਹ ਜਨਾਬ ਮੇਰੇ ਉਸਤਾਦ ਮੋਹਤਰਮ ਦੋਵੇਂ ਨੂੰ, ਅਤੇ ਇਹ ਜਨਾਬ ਬਾਈ ਅਨਸਰ ਹੈ ਜਿਹੜਾ ਕਿ ਜ਼ਲੀਲ ਕਰਨ, ਮੈਨੂੰ ਜ਼ਲੀਲ ਕਰਨ ਵਿੱਚ ਨਾਲ ਸ਼ਾਮਿਲ ਹੈ। ਹੁਣ ਜਨਾਬ ਕੁੱਟ ਨਹੀਂ ਨਹੀਂ ਮੇਜ਼ਬਾਨ ਕੋਈ ਨਹੀਂ, ਨਾ ਨਾ ਨਹੀਂ, ਮੇਜ਼ਬਾਨ ਹੀ ਨਹੀਂ ਜੀ, ਦਿਗਾਣੇ ਦਾ ਮੇਜ਼ਬਾਨ।
ਨਾਜ਼ਰੀਨ ਦਿਗਾਣੇ ਦਾ ਮੇਜ਼ਬਾਨ ਕਦੀ ਤੁਸੀਂ ਸੁਣਿਆ ਵੀ ਦਿਗਾਣੇ ਦਾ ਮੇਜ਼ਬਾਨ ਵੀ ਹੁੰਦਾ ਹੈ ਅਤੇ ਸਾਡੇ ਨਾਲ ਤੁਸੀਂ ਰਹਿਣਾ ਇੰਜੋਏ ਕਰਨਾ ਹੈ ਦੇਸੀ ਘਿਓ ਆ ਜਨਾਬ ਇਹ ਵੇਖ ਲਓ ਇਹ ਜਨਾਬ ਉੱਤਮ ਇਹ ਜਨਾਬ ਦੇਸੀ ਘੀ ਹੈ ਬਿਲਕੁਲ ਪਿਓਰ ਦੇਸੀ ਘੀ ਹੈ ਅਤੇ ਇਹ ਜਨਾਬ ਆਟਾ ਜਿਹੜਾ ਮੇਰੇ ਸਾਹਿਬ ਗੁੰਦੇ ਪਏ ਨੂੰ ਦੇਸੀ ਆਟਾ ਪਿਓਰ ਖਾਲਿਸ ਮਸ਼ੀਨਾਂ ਦਾ ਪਿੰਡ ਦੀਆਂ ਮਸ਼ੀਨਾਂ ਦਾ ਅਤੇ ਇਹ ਸਾਹਿਬ ਜਨਾਬ ਦੇਸੀ ਘਿਓ ਖਾ ਰਹੇ ਨੂੰ ਅਤੇ ਘਿਓ ਜਿਵੇਂ ਇਹਨਾਂ ਨੂੰ ਇਹ ਮੁਫਤ ਲੱਦਾ ਵੀ ਹੈ ਉਹ ਕਿਵੇਂ ਆਉਂਦੇ ਰੁਪਏ ਇਹ ਜਨਾਬ ਹੁਣ ਲੋਟੇ ਦਾ ਹੱਥ ਦੋਹਰੇ ਸਾਹਿਬ ਮੇਰੇ ਅਤੇ ਇਹ ਕਹਿਣ ਨਾਲ ਇਹ ਜਨਾਬ ਪਿਓਰ ਜਨਾਬ ਤੁਸੀਂ ਇਹ ਨਾਜ਼ਰੀਨ ਇਹ ਵੇਖ ਲਓ ਇਹ ਆਟਾ ਹੈ ਜਨਾਬ ਤੁਸੀਂ ਇਹ ਤਸਵੀਰ ਵੀ ਵੇਖ ਲਓ ਅਤੇ ਉਂਝੇ ਬੜੇ ਵੱਡੇ ਸਾਹਿਬ ਬਣਦੇ ਨੇ ਅਤੇ ਵਾਹ ਇਹਨਾਂ ਨੂੰ ਵੀ ਕਹਿੰਦੀ ਵਾਹ ਪਤਾ ਕੀ ਹੈ ਨਾਜ਼ਰੀਨ ਵਾਹ ਇਹਨਾਂ ਨੂੰ ਵੀ ਘਰਾਂ 'ਚ ਕਹਿਣੀ ਤਾਂ ਮੈਨੂੰ ਵੀ ਕਹਿਣੀ ਅਤੇ ਹੈ ਚਲੋ ਮੈਂ ਤਾਂ ਵੀ ਕੁਝ ਨਾ ਥਵਾਲਾ ਅਤੇ ਇਹ ਜਿਹੜੇ ਜਨਾਬ ਸਵੇਰ ਦੇ ਕਰੋਲ ਪੈ ਰਹੇ ਨੇ ਪਤਾ ਨਹੀਂ ਕਿਵੇਂ ਜਨਾਬ ਦਿਲ ਤੇ ਹੱਥ ਰੱਖ ਕੇ ਸਾਰੀ ਚੀਜ਼ਾਂ ਲੈ ਇਹ ਤਰੇ ਵੀ ਕੁਝ ਹੈ ਥੋੜੇ ਬਾਲੇ ਤੇ ਮੈਂ ਮੁੜ ਦੁੱਕੀ ਬੈਠ ਇਹਨੂੰ ਚਲੋ ਮੈਂ ਵਾਲਣ ਤੇ ਮੈਂ ਕਿਸੇ ਖਾਤੇ ਦਾ ਮੈਂ ਮੁੜ ਵੀ ਕੁਝ ਵਾਲਾਂ ਵਿੱਚ ਨਾਜ਼ਰੀਨ ਸਾਡੀ ਮਾਂ ਪੁੱਛਿਆ ਵੀ ਬੈਣਾ ਰਿਸ਼ਤਾ ਵੇਖ ਲਿਆ ਚੋਰ ਵੇਖ ਲਿਆ ਚੱਕਿਆ ਸੱਤ ਵੇਖ ਲਿਆ ਹੁਣ ਇਹਨੇ ਕਿਸੇ ਡਾਕਟਰ ਤੋਂ ਵੀ ਖਾ ਇਹ ਸਾਰੀਆਂ ਗੱਲਾਂ ਝੂਠੀਆਂ ਫਰੇਬ ਵੀ ਇਹ ਮਤਲਬ ਮੈਂ ਤਾਂ ਵੀਹ ਵਿੱਚ ਕੁਛ ਸਾਫ ਆ ਨਾ ਅੱਛਾ ਇੱਥੇ ਕਿਹਾ ਲਾਈ ਹੋਈ ਨੇ ਜਿਹੜਾ ਸਮੇਂ ਸਮੇਂ ਇੰਝ ਕਰਦਾ ਅੱਛਾ ਨਾਜ਼ਰੀਨ ਮਿਰਚਾਂ ਵੀ ਅਸਾਂ ਗੱਡੀ ਹੋਈਆਂ ਨੂੰ ਠੀਕ ਹੈ ਅਤੇ ਮੇਰਾ ਕੀ ਹੋ ਜਾਈਆਂ ਖੁੰਦਾ ਆਹ ਮਿਰਚਾਂ ਖੁਸ ਗਈਆਂ ਨੇ ਵਹਿੰਦੇ ਪਏ ਹੋ ਜੀ ਨਹੀਂ ਨਹੀਂ ਵਿੱਚ ਹੈ ਨਾ ਇਸ ਸਾਈਡ 'ਤੇ ਇੰਨੀ ਹੈ ਨਾਜ਼ਰੀਨ ਹੈ ਮਿਰਚਾਂ ਦਾ ਜਨਾਬ ਅਸਾਂ ਬਗੀਚਾ ਲਾਇਆ ਹੋਇਆ ਠੀਕ ਹੈ ਅਤੇ ਘਰ ਦੀਆਂ ਮਿਰਚਾਂ ਦੇਸੀ ਮਿਰਚਾਂ ਨੂੰ ਨਾਲ ਜਨਾਬ ਪੈਠਿਆਂ ਦੀਆਂ ਵੱਲੀਆਂ ਨੂੰ ਤਰ੍ਹਾਂ ਦੀ ਵਾਲੇ ਖੀਰਿਆਂ ਦੀ ਵਾਲੇ ਠੀਕ ਹੈ ਇਹ ਸਵੀਆਂ ਮਿਰਚਾਂ ਮੇਰਾ ਸਾਹਿਬ ਖੁੰਦਾ ਪਿਆ ਅਤੇ ਇਸ ਤਰ੍ਹਾਂ ਹੁਣ ਮੈਂ ਤੁਹਾਨੂੰ ਵਾਪਸ ਲੈ ਨਾਲ ਤੁਹਾਨੂੰ ਜਨਾਬ ਅਸੀਂ ਥੋੜ੍ਹਾ ਜਿਹਾ ਤੁਹਾਨੂੰ ਨਾਤ ਵੀ ਸੁਣਾਉਂਦੇ ਹਾਂ ਤੁਸੀਂ ਇਹ ਜਨਾਬ ਇਹ ਵੇਖੋ ਇਹ ਕਲੋਜ਼ ਆਟਾ ਹੁਣ ਵੇਖੋ ਨਾ ਮੱਖਣ ਖੂਬਸੂਰਤ ਇੰਝ ਤਾਂ ਮੈਂ ਨਾ ਵੀ ਇਹ ਇਸ ਇਤਨੀ ਡਿਗਰੀਆਂ ਆਟੇ ਦੇ ਗੁੱਲਾੜੇ ਲਈ ਯਾਰੋ
ਨਾਜ਼ਰੀਨ ਮਤਲਬ ਔਰਤਾਂ ਵੀ ਨਹੀਂ ਕਰ ਸਕਦੇ ਪਰਾਂਠੇ ਜਿਹੜੇ ਬਣਨੇ ਨੇ ਤੇ ਪਰਾਂਠੇ ਵੀ ਲਾਈਵ ਤੁਹਾਨੂੰ ਵੀ ਖਾਉਣੇ ਨੇ ਠੀਕ ਹੈ ਤੇ ਵੇਖੋ ਵੇਖੋ ਲੋ ਤੇਰੀ ਖੈਰ ਹੋਵੇ ਤੇਰੀ ਨਾਜ਼ਰੀਨ ਜਨਾਬ ਇਹ ਤੁਸੀਂ ਵੇਖ ਰਹੇ ਹੋ ਬੜੇ ਨੇ ਪਰਾਂਠੇ ਸਾਰਿਆਂ ਨੂੰ ਹਾਂਜੀ ਇਹ ਜਨਾਬ ਜਿਹੜੀ ਸਪੈਸ਼ਲ ਡਿਸ਼ ਬਣਨੀ ਹੈ ਨਾ ਉਹਦਾ ਮਾਲ ਤਿਆਰ ਹੁੰਦਾ ਪਿਆ ਆਟਾ ਇੱਦਾਂ ਗੁੱਜਦਾ ਪਿਆ ਤੇ ਉਹ ਤੁਹਾਨੂੰ ਅਲੀ ਅਸਾਂ ਦੱਸਣੀ ਨਹੀਂ ਵੀ ਕਿਹੜੀ ਸ਼ਾਇਦ ਤਿਆਰ ਹੁੰਦੀ ਪਈ ਹੈ ਉਹ ਪਤਾ ਲੱਗ ਗਿਆ ਨਾਜ਼ਰੀਨ ਨੂੰ ਨਹੀਂ ਇੰਜ ਕੋਈ ਨਹੀਂ ਕਮਲੇ ਨਾਜ਼ਰੀਨ ਕੋਈ ਨਹੀਂ ਤੁਹਾਨੂੰ ਪਤਾ ਵੀ ਜੜ ਬਣੇ ਹੋਇਆ ਤੇ ਪਕੌੜੇ ਬਣਦੇ ਪਏ ਨਾਜ਼ਰੀਨ ਇਸ ਤੋਂ ਪਹਿਲੇ ਕਿ ਮੈਂ ਤੁਹਾਨੂੰ ਪਹਿਲੇ ਕਿ ਦੋ ਪੌਣੇ ਵੀ ਲੈ ਕੇ ਆਣੇ ਹਨ ਉਹ ਤੂੰ ਨਹੀਂ ਲੈ ਕੇ ਆਇਆ ਆਪਣੀ ਖੂਬਸੂਰਤ ਆਵਾਜ਼ ਵਿੱਚ ਤੁਹਾਨੂੰ ਨਾਚ ਸੁਣਾਈ ਤੇ ਨਾਲ ਨਾਲ ਤੁਸੀਂ ਜਨਾਬ ਨਾਤ ਕਿਹੜੀ ਤੁਹਾਨੂੰ ਸੁਣਾਈ ਨਾਜ਼ਰੀਨ ਸੋਚ ਸੋਚ ਕਿਹੜੀ ਨਾਚ ਸੁਣਾਏਗਾ ਸਾਹਿਬ ਆ ਦੋ ਰਹਿਣ ਹਾਲਾਂਕਿ ਇਸ ਕਾਬਿਲ ਹੈ ਨਹੀਂ ਭਾਈ ਜਾਨ ਗੱਲ ਸੁਣ ਮੇਰੀ ਜੀ ਜੀ ਇਸ ਕਾਸ਼ਾ ਢੱਕਣ ਵਾਸਤੇ ਲਾਇਆ ਯਾਰ ਕੀ ਸ਼ਾ ਲਾਇਆ ਸਾਰੇ ਨਬੀਆਂ ਦਾ ਨਬੀ ਤੂੰ ਇਮਾਮ ਸੋਹਣਿਆ ਲੱਖਾਂ ਤੇਰੇ ਤੇ ਦਰੂਦ ਤੇ ਸਲਾਮ ਸੋਹਣਿਆ ਤੇਰੇ ਵਰਗਾ ਕੋਈ ਜੱਗ ਉੱਤੇ ਆਇਆ ਨਹੀਂ ਤੇਰੇ ਵਰਗਾ ਹਬੀਬ ਦੱਸ ਕਿਹੜਾ ਏ ਨਾਜ਼ਰੀਨ ਥੋੜੀ ਜਿਹੀ ਗਲਤੀ ਹੋ ਗਈ ਸਾਰੇ ਨਬੀਆਂ ਦਾ ਨਬੀ ਤੂੰ ਇਮਾਮ ਸੋਹਣਿਆ ਲੱਖਾਂ ਤੇਰੇ ਤੇ ਦਰੂਦ ਤੇ ਸਲਾਮ ਸੋਹਣਿਆ ਤੇਰੇ ਵਰਗਾ ਹਬੀਬ ਦੱਸ ਕਿਹੜਾ ਏ ਹੋਰ ਰੱਬ ਦੇ ਕਰੀਬ ਦੱਸ ਕਿਹੜਾ ਏ ਕੀਤੀ ਰੱਬ ਨਾਲ ਤੂੰ ਵੀ ਕਲਾਮ ਸੋਹਣਿਆ ਲੱਖਾਂ ਤੇਰੇ ਤੇ ਦਰੂਦ ਤੇ ਸਲਾਮ ਸੋਹਣਿਆ ਲੇਟ ਪਈ ਯਾਰ ਇਹ ਤਾਂ ਗਿੱਲੀ ਉਹ ਹੈ ਗੰਦੀ ਹੈ ਲੈ ਸਾਫ਼ ਕਰ ਲਿਆ ਚਲਾ ਯਾਰ ਮੋਟਰ ਇਸ ਪਲੇਟ ਕਿਹਦੇ ਆਉਣੇ ਨੇ ਪੂਰੇ ਮੋਟਰ ਤਾਂ ਚਲਾ ਨਾਜ਼ਰੀਨ ਜੈਸਾ ਕਿ ਤੁਹਾਨੂੰ ਅੱਗੇ ਦੱਸਿਆ ਵੀ ਡਿਸ਼ ਪਕਾਉਣ ਦਾ ਅਮਲ ਹੁਣ ਸ਼ੁਰੂ ਹੋ ਚੁੱਕਿਆ ਜੈਸਾ ਕਿ ਆਪਕੋ ਮਲੂਮ ਹੈ ਉਹ ਬੰਦੇ ਆਉਂਦੇ ਸਾਨੂੰ ਕੀ ਮਲੂਮ ਹੈ ਉਹ ਤਾਂ ਦੱਸ ਇਹ ਜਨਾਬ ਅਮਲ ਸ਼ੁਰੂ ਹੋ ਗਿਆ ਇਹ ਘੀ ਹੈ ਇਹ ਜਨਾਬ ਜਿਹੜੀ ਸ਼ੈ ਵੀ ਹੈ ਨਾ ਇਹ ਫੈਸਲਾ ਤੁਹਾਡੇ 'ਤੇ ਹੈ ਕਿ ਇਹਦੇ 'ਚ ਬੜੀ ਮਿਹਨਤ ਕਰਨੀ ਪੈਂਦੀ ਹੈ ਐਵੇਂ ਨਹੀਂ ਬਈ ਇਹ ਤੁਸੀਂ ਇਹ ਕੋਈ ਆਸਾਨ ਕੰਮ ਹੈ ਨਹੀਂ ਇਤਨਾ ਆਸਾਨ ਵੀ ਕੋਈ ਨਹੀਂ ਜਿਤਨਾ ਕਿ ਤੁਸੀਂ ਸਮਝ ਰਹੇ ਹੋ ਇਹ ਖੇਲ ਨਹੀਂ ਹੈ ਬੱਚੋਂ ਕਾ ਇਸਮੇ ਤੇਲ ਨਿਕਲ ਜਾਤਾ ਹੈ ਅੱਛੇ ਅੱਛੋ ਹਾਂ ਜੀ ਸੁਣ ਰਹੇ ਆਪ ਕੀ ਕਹਿ ਰਹੇ ਆਪ ਇਹ ਚੈੱਕ ਕਰੇ ਅੱਗੇ ਸੇ ਲਾਈਟ ਛੋੜੇ ਜੀ ਇਹ ਜਰਾ ਚੈੱਕ ਕਰੇ ਵੀ ਲਾਈਟ ਬਰਾਊਨ ਹੋਏ ਹਨ ਤਾਂ ਹਮਨੇ ਥੋੜਾ ਸਾ ਹੋਰ ਬਰਾਊਨ ਕਰਨਾ ਜੀ ਜੀ ਔਰ ਉਸਕੇ ਬਾਅਦ ਹਮਾਰੇ ਵੈਰੀ ਵੈਰੀ ਕ੍ਰਿਸਪੀ ਔਰ ਵੈਰੀ ਵੈਰੀ ਟੇਸਟੀ ਪਕੌੜੇ ਹਨ ਜਨਾਬ ਸੇ ਇੱਕ ਬਾਤ ਹੋ ਜਾਣੇ ਸ਼ੇਅਰ ਕਰਨੀ ਅਗਰ ਹਮਾਰੀ ਵੀਡੀਓ ਅੱਛੀ ਲਗੇ ਤਾਂ ਲਾਈਕ ਕਰਨਾ ਹੈ
ہمارے چینل کو سبسکرائب کرنا ہے اور کمنٹ میں اپنا جواب دینا ہے۔ تو ناظرین مینوں رانا صاحب پنجابی استاد آخر پنجابی بول، میں بھی پنجابی بولتا پیا لیکن پنجابی اردو وہ کیونکہ گلابی اردو مکس ہوتی ہے ناظرین، تھی ملاحظہ کر رہے ہو بڑی محنت ہو رہی ہے۔ ویک لو ناظرین سبحان اللہ ناظرین ہوں پکوڑے ہے دونوں کے ہوں ہوں تو انہیں دسیا کہ ہوں پکوڑے ہیں۔ ਜੀ ਨਾਗਰੀਕ ਜਿਵੇਂ ਕਿ ਤੁਹਾਨੂੰ ਅਹਿਸਾਸ ਹੈ ਵੀ ਅਸਾਂ ਜਿਹੜੀ ਚੀਜ਼ ਵੀ ਬਣਾਉਣੀ ਹੈ ਨਾ ਉਹ ਤੁਹਾਨੂੰ ਵਿਖਾਉਣੀ ਹੈ ਅਤੇ ਇਹ ਜਨਾਬ ਦੇ ਤਿਆਰ ਹੋ ਗਏ ਸਾਡੀ, ਅਸੀਂ ਇਹ ਪਕੌੜੇ ਬਣਾਏ ਨੂੰ ਬੜੇ ਮਜ਼ੇਦਾਰ ਸਵਾਦੀ ਹੈ ਨੂੰ ਅਤੇ ਤੁਸੀਂ ਵੀ ਨਾਲ ਖਾਣੇ ਤਾਂ ਜੇ ਟਾਈਮ ਹੈ ਤਾਂ ਆ ਜਾਓ, ਨਹੀਂ ਤਾਂ ਵੈਸੇ ਸਵਾਦ ਲਾਵਾਂ ਚੰਗਾ ਹੁੰਦਾ ਸਵਾਦ ਲਿਆ। ਅਤੇ ਨਾਗਰੀਕ ਬੜੇ ਅੱਛੇ ਪਕੌੜੇ ਨੂੰ ਮਿਆਰੀ ਹੈ ਨੂੰ ਅਤੇ ਤੁਸੀਂ ਵੀ ਅਗਰ ਪਕੌੜੇ ਸ਼ਾਦੀ ਵਿਆਹ 'ਤੇ ਬਣਾਉਣੇ ਹੋਏ ਨੂੰ ਬਿਲਕੁਲ ਉਹ ਤਾਂ ਬਣਾਈ ਕੋਈ ਨਾ ਏਦਾਂ ਜਨਾਬ ਜ਼ਬਰਦਸਤ ਪੂਰਾ ਹੀ ਨਿਕਲਦਾ ਪਿਆ ਬਾਹਰ ਪਕੌੜਾ। ਜੀ ਨਾਜ਼ਰੀਨ ਹਾਂਜੀ ਅਗਰ ਬਚ ਕੇ ਨਿਕਲ ਰਹੇ ਲੇਕਿਨ ਤੁਹਾਨੂੰ ਨਾਲ ਨਾਲ ਅਸੀਂ ਇੱਕ ਹੋਰ ਗੱਲ ਵੀ ਸ਼ੇਅਰ ਕਰਦੇ ਹਾਂ। ਪਕਾਣੇ ਦਾ ਇੱਕ ਬੜਾ ਆਸਾਨ ਤਰੀਕਾ ਹੈ ਕਿ ਆਪਨੇ ਜਬ ਆਲੂ ਔਰ ਪਿਆਜ਼ ਔਰ ਪਾਲਕ ਵਗੈਰਾ ਕਾਟਨੀ ਹੈ ਉਸਮੇ ਆਪਣੇ ਪਾਣੀ ਐਡ ਨਹੀਂ ਕਰਨਾ, ਬਿਲਕੁਲ ਜ਼ਰਾ ਸਾ ਪਾਣੀ ਐਡ ਕਰਨਾ ਕਿਉਂਕਿ ਆਲੂ ਔਰ ਪਿਆਜ਼ ਖੁਦ ਆਪਣਾ ਪਾਣੀ ਜੋ ਹੈ ਵੋ ਛੋੜ ਦੇਤੇ ਹੈ ਔਰ ਫਿਰ ਆਪਕਾ ਪਕੌੜਾ ਜੋ ਹੈ ਯੇ ਇਸ ਤਰ੍ਹਾਂ ਸੇ ਯੇ ਦੇਖੇ ਬਿਲਕੁਲ ਵੀ ਕਹੀਂ ਪੇ ਘੀ ਕੇ ਅੰਦਰ ਪਕੌੜਾ ਜੋ ਹੈ ਵੋ ਬਿਖਰਾ ਨਹੀਂ ਹੈ ਫੈਲਾ ਨਹੀਂ ਹੈ। ਜੀ ਮੈਂ ਜ਼ੂਮ ਕਰਕੇ ਦਿਖਾ ਰਹਾ ਹੂੰ ਠੀਕ ਹੈ ਨਾਜ਼ਰੀਨ, ਤੋ ਆਪ ਦੇਖ ਸਕਤੇ ਹੈ ਅੱਛੇ ਪਕੌੜੇ ਹੈ। ਤੋ ਇਸ ਕੇ ਇਲਾਵਾ ਇੱਕ ਔਰ ਵੀ ਬਾਤ ਕਰਨੀ ਹੈ ਅਗਰ ਆਪ ایک بہت پیارا سماں ہے جو آپ ناظرین کو میں شیئر کر رہا ہوں، آپ دیکھ سکتے ہیں ویڈیو میں پکوڑے بن رہے ہیں اچھے بن رہے ہیں ٹھیک ہے، تو جو بن چکے ہیں وہ بھی دیکھ رہے ہیں کہ کیا زبردست ہیں، کوئی علیحدہ علیحدہ کوئی چیز بھی نہیں ہے، سب یکجا ہے۔ تو ویسے بھی کہتے ہیں کہ اتفاق میں برکت ہے، تو جو چیز اکٹھی ہوتی ہے وہ بڑی اچھی ہوتی ہے۔ ٹیم اکٹھی ہے ہمیں ساڈے پکوڑے بھی اکٹھے نہیں کرتے۔ جی جی مطلب کہتے ہیں نا لکڑی کا وہ ایک مثال بھی ہے، اگر لکڑی کا گٹھا تھا اس کو جب الگ الگ کیا تو ٹوٹ گیا، ٹوٹ گیا اور جب اکٹھا کیا تو وہ مطلب ہے نا نہیں ٹوٹا۔ اس کا مطلب ہے کہانی کا رزلٹ ہے اتفاق میں برکت ہے، اتفاق میں برکت ہے، اتفاق میں پکوڑے بھی لب لب جاندے ہیں۔ ہاں جی ہاں جی، تو خرچہ سارا میرا ہے ان کا نہیں ہے، یہ بھی بات بتانے میں سروسز دے رہا۔ ہاں جی تیرے خرچے سارے تو زیادہ ہی ہیں پتہ دینو، ਇਹਦਾ ਫੈਸਲਾ ਕਮੈਂਟ ਹੀ ਨਾਜ਼ਰੀਨ ਕਰ ਦੇਣਗੇ। ਠੀਕ ਹੈ ਨਾਜ਼ਰੀਨ ਵੀ ਨਾਜ਼ਰੀਨ ਨੂੰ ਪਤਾ ਹੈ ਨਾ ਵੀ ਇਹਨਾਂ ਸਾਰਿਆਂ ਦਾ ਵਿੱਚੋਂ ਮੈਂ ਜਿਹੜਾ ਮੈਂ ਸਮਝਦਾਰ ਹਾਂ, ਮੈਂ ਸਮਝਦਾਰ ਹਾਂ ਸਾਰਿਆਂ ਚੋਂ। ਜੀ ਜੀ ਬਹੁਤ ਸਮਝਦਾਰ, ਆਪਣੀ ਸ਼ਕਲ ਵਿਖਾਣ ਸਮਝਦਾਰ। ਨਾਜ਼ਰੀਨ ਜੈਸਾ ਕਿ ਇਹ ਸਭ ਜੋ ਖੜੇ ਹੈ ਇਧਰ ਇਹ ਕਹਿ ਰਹੇ ਹੈ ਕਿ ਆਪਣਾ ਸ਼ਕਲ ਦਿਖਾਓ, ਤੋ ਮੈਂ ਆਪਕੋ ਆਪਣੀ ਅਭੀ ਬੂਥਾ ਦਿਖਾਤਾ ਹੂੰ। ਸਮਝਦਾਰ ਦੀ ਸ਼ਕਲ ਵੇਖ ਲਓ, ਨਾਜ਼ਰੀਨ ਡਰਨਾ ਬਿਲਕੁਲ ਨਹੀਂ, ਤੁਸੀਂ ਨਹੀਂ ਡਰਦੇ ਨਹੀਂ, ਮਾਰਨੀ ਹਾਲ ਹਾਲ ਨਹੀਂ ਪਾਣੀ ਸ਼ਕਲ ਵੇਖ ਲਓ। ਅੱਛਾ ਇਹ ਪਕੌੜਿਆਂ ਤੋਂ ਬਾਅਦ ਜਨਾਬ ਪਰਾਠਿਆਂ ਦਾ ਅਮਲ ਸ਼ੁਰੂ ਹੋ ਚੁੱਕਾ ਹੈ,
ਇਹ ਜਨਾਬ ਪੇੜੇ ਹੋ ਰਹੇ ਅਤੇ ਦੇਸੀ ਘਿਓ ਹੈ ਜਨਾਬ, ਨਾਲ ਚਾਹ ਉਸੀ ਹੈ ਮੱਝਾਂ ਚੋਣੀਆਂ ਨੂੰ ਇਹਨਾਂ ਦੁੱਧ ਦੇਣਾ ਅਤੇ ਉਹ ਜਨਾਬ ਅਸੀਂ ਚਾਹ ਪਕਾਉਣੀ ਹੈ ਅਤੇ ਮੁੜ ਨਾਲ ਚਾਹ ਦੇ ਨਾਲ ਪਰਾਂਠੇ ਉਸੇ ਨੂੰ ਹਾਏ ਹਾਏ ਹਾਏ। ਲੇਕਿਨ ਗੱਲ ਮੈਂ ਮੋੜੂਆ ਕਰ ਸਾ ਵੀ ਮਹਿਮਾਨ ਟਿਕਾਣੇ 'ਤੇ ਬੜੇ ਨੇ ਬਾਰ ਬਾਰ ਕੋਈ ਕਾਵੜ ਹੀ ਇਹਨਾਂ 'ਤੇ ਨਾਜ਼ਰੀਨ ਨਾਜ਼ਰੀਨ ਅਗਰ ਮੇਰੀ ਵੀਡੀਓ ਅੱਛੀ ਲੱਗੇ ਇਹਨੂੰ ਲਾਈਕ ਕਰਨਾ ਹੈ, ਸ਼ੇਅਰ ਕਰਨਾ ਹੈ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰਨਾ ਹੈ ਅਤੇ ਜਵਾਬ ਵਿੱਚ ਆਪਣਾ ਕਮੈਂਟ ਦੇਣਾ ਹੈ ਕਿਉਂਕਿ ਯਾਰ ਤੁਸੀਂ ਇੱਕ ਕਲਿੱਕਰ ਸੋ ਨਾ ਅਤੇ ਤੁਹਾਡਾ ਕਲਿੱਕ ਹੀ ਹੋਣਾ ਅਤੇ ਮੇਰਾ ਚਲੋ ਸਾਰੇ ਬੰਦਿਆਂ ਵੇਖ ਲੈਣਾ ਹੈ ਕਿਉਂਕਿ ਇੱਕ ਕਲਿੱਕ ਕਰਨ ਨਾਲ ਨਾ ਅਗਰ ਇੱਕ ਇੱਕ ਕਰੇ ਨਾ ਰਲ ਕੇ ਅਤੇ ਉਹ ਮਿੱਟੀ ਗਈ ਸੀ ਅਤੇ ਉਹ ਜਿਹੜਾ ਫਾਇਦਾ ਹੋ ਜਾ ਰੋਟੀ ਪਾਟ ਗਈ ਹੈ ਜੀ ਨਾਜ਼ਰੀਨ ਪਰਾਠਿਆਂ ਦਾ ਅਮਲ ਸ਼ੁਰੂ ਹੋ ਚੁੱਕਾ ਹੈ ਅਤੇ ਦੋ ਸਾਹਿਬ ਬੈਠੇ ਨੇ ਮੇਰੇ ਮੈਥੋਂ ਵੱਡੇ ਸਾਹਿਬ ਇਹਨੂੰ ਅਤੇ ਕਿਵੇਂ ਪਰਾਠੇ ਬਣਦੇ ਨੂੰ ਪਰਾਠਾ ਜੀ ਤਿਆਰ ਹੈ, ਦੇਸੀ ਘੀ ਦਾ ਪਰਾਠਾ ਹੈ। ਇਹ ਪੀੜੀ ਮਾਰ ਕੇ ਬੈਠਾ ਹੈ, ਜਦੋਂ ਪੰਜਾਬੀ ਜਾਂਦੇ ਨਾ ਇੱਕ ਬੰਦਾ ਪੀੜੀ ਮਾਰ ਕੇ ਬਹਿ ਜਾਂਦਾ ਉਹ ਤੁਸੀਂ ਇੱਥੇ ਲਾਉਣਾ ਹਾਂ ਪਰਾਠਾ ਤਿਆਰ ਹੈ, ਪਰਾਠੇ ਦਾ ਅਮਲ ਸ਼ੁਰੂ ਹੋ ਗਿਆ, ਹੁਣ ਸਿਰਫ ਖਾਵਣ ਦਾ ਅਤੇ ਚਾਹ ਪੀਵਾਉਣ ਦਾ ਵਾ। ਜਿਹੜੀ ਤਾਂ ਵੀਡੀਓ ਬਣਾਉਂਦੇ ਨਾ ਸਾਜੀ ਜਿਹੜੇ ਇਹ ਬਾਈ ਚੋਰੀ ਹੋਰਾਂ ਦਾ ਭਲਾ ਹੋਵੇ ਜਿੰਨਾ ਮੱਝਾਂ ਚੋਈਆਂ। ਚੋਰੀ ਕਿ ਚੌਧਰੀ? ਅੱਛਾ ਚੋਰੀ ਹੋਰਾਂ ਸਾਰਿਆਂ ਨੂੰ ਚਾਹ ਦੇਸੀ ਜਨਾਬ ਦੁੱਧ ਪੱਤੀ ਹੈ ਨਾਲ ਅਚਾਰ ਨਾਲ ਦੇਸੀ ਅਚਾਰ ਨਾਲ ਪਰਾਠਾ ਨਾਲ ਮੱਖਣ ਚਾਹ ਬਾਤ ਹੈ ਜਨਾਬ। ਸਾਰਾ ਸਾਰਿਆਂ ਨੇ ਕੁਝ ਨੀ ਕੀਤਾ, ਮੈਂ ਪਕਾਇਆ ਤੇ ਖਵਾਉਂਦਾ ਵੀ ਮੈਂ ਪਿਆ ਇਹਨਾਂ ਨੂੰ, ਮੈਂ ਝੂਠ ਬੋਲਦਾ ਪਿਆ। ਅੱਛਾ ਚੋਰੀ ਆ ਕਿ ਚੌਧਰੀ? ਚੌਧਰੀ। ਅੱਛਾ ਨਾਜ਼ਰੀਨ ਸਾਡੀ ਵੀਡੀਓ ਅੱਛੀ ਲੱਗੇ ਤਾਂ ਲਾਈਕ ਲਾਜ਼ਮੀ ਕਰਨਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ ਅਤੇ ਇੱਕ ਕਲਿੱਕ ਕਰਨਾ ਤੁਹਾਡੇ ਕਲਿੱਕ ਨਾਲ ਸ਼ਾਇਦ ਸਾਡਾ ਵੀ ਜਿਹੜੀ ਵੀਡੀਓ ਹੈ ਨਾ ਉਹਨੂੰ ਕਲਿੱਕ ਕਰਨਾ ਹੈ ਉਹ ਚੈਨਲ ਨੂੰ ਹਾਂ ਵੇਖਣ ਵਾਸਤੇ ਕਿਉਂਕਿ ਅਗਲੇ ਲੋਕ ਵੀ ਵੇਖ ਸਕੇ ਨੂੰ ਅਤੇ ਜਵਾਬ ਵਿੱਚ ਆਪਣਾ ਕਮੈਂਟ ਦੇਣਾ ਅਗਰ ਵੀਡੀਓ ਅੱਛੀ ਲੱਗੇ।